हाँ जी, स्वागत है दोस्तों। हम पिछले लैसन में आप बिल्कुल ही बेसिक्स कवर कीतियाँ। इस लैसन दे विच आप थोड़ा जिहा अपना स्किल इंप्रूवमेंट करन दी कोशिश करांगे। सो दोस्तों, ये अपना पार्ट हैगा, जिहड़ा पार्ट हैगा अपनी शीट है, शीट नंबर 1। उसकी प्रॉपर्टी से राइट क्लिक करके तुसीं रीनेम वगैरह जो भी तुसीं कर सकते हो, मूव कॉपी। पर शीट दे विच की अपना हुण जिद्दां ये अपनी रेफरेंस हैगी है A1, ये इत्थों आया, 1 आपां नूं इत्थों मिलिया। इस तरह A2, A3, A4, A5, इस तरह B1, B2, C1, C2, C3, इस तरह आपां अगे अगे चलता रहिंदा अपना। हुण इत्थे आ जाइए आपां, ਇਹਦੀ ਰੈਫਰੈਂਸ ਹੈਗੀ A1। ਨੀਚੇ ਆ ਜੀ, ਅੱਜ ਆਪਾਂ ਇਸਦੀ ਰੈਫਰੈਂਸ ਹੈਗੀ A132। ਠੀਕ ਹੈ ਦੋਸਤੋ। ਸੋ ਇਹਨੂੰ ਆਪਾਂ, ਜੇ ਤਾਂ ਆਪਾਂ ਕੋਈ ਡਾਟਾ ਲਿਖਣਾ, ਇਹਨੂੰ ਆਪਾਂ ਕਲਿੱਕ ਕਰਾਂਗੇ, ਜੇ ਆਪਾਂ ਕੁਛ ਵੀ ਡਾਟਾ ਐਂਟਰ ਕਰ ਸਕਦੇ ਹਾਂ। ਹੁਣ ਇਸ ਤੋਂ ਬਾਅਦ ਜੇ ਆਪਾਂ ਇੱਕ ਵਾਰੀ ਡਾਟਾ ਐਂਟਰ ਕਰਤਾ, ਜੇ ਆਪਾਂ ਡਾਟਾ ਇਸਦਾ ਐਡਿਟ ਕਰਨਾ, ਆਪਾਂ ਨੂੰ ਇਸਦੇ ਉੱਪਰ ਡਬਲ ਕਲਿੱਕ ਕਰਨਾ ਪਏਗਾ। ਦੇਖੋ, ਆਪਣਾ ਵਿੱਚ ਕਰਸਰ ਬਲਿੰਕ ਕਰਨ ਲੱਗ ਗਿਆ। ਹੁਣ ਆਪਾਂ ਡਾਟਾ ਐਡਿਟ ਕਰ ਸਕਦੇ ਹਾਂ, RAM। ਦੂਸਰਾ ਤਰੀਕਾ ਦੋਸਤੋ, ਆਪਾਂ ਫੋਰਮੂਲਾ ਬਾਰ 'ਚ ਪਿਛਲੇ ਲੈਸਨ 'ਚ ਕਵਰ ਕੀਤਾ ਸੀ, ਇਸਦੇ ਉੱਤੇ ਕਲਿੱਕ ਕਰਕੇ, ਸੈੱਲ ਦੇ ਉੱਪਰ ਕਲਿੱਕ ਕਰਕੇ, ਫੋਰਮੂਲਾ ਬਾਰ ਦੇ ਉੱਤੇ ਸਿੱਧਾ ਕਲਿੱਕ ਕਰਕੇ ਐਡ ਕਰ ਸਕਦੇ ਹਾਂ। ਜਾਂ ਇਸ 'ਤੇ ਡਬਲ ਕਲਿੱਕ ਕਰਕੇ, ਜਾਂ ਆਪਾਂ ਸਿੰਗਲ ਕਲਿੱਕ ਕਰਕੇ ਫਿਰ ਆਪਾਂ ਫੋਰਮੂਲਾ ਬਾਰ 'ਤੇ ਕਲਿੱਕ ਕਰ ਸਕਦੇ ਹਾਂ। ਨੈਕਸਟ ਪਾਰਟ ਹੈ ਦੋਸਤੋ ਕਿ ਜਿਹੜਾ ਐਕਸਲ ਹੈ, ਵੈਲਿਊਜ਼ ਨੂੰ ਆਟੋਮੈਟਿਕਲੀ ਰੈਕੋਗਨਾਈਜ਼ ਕਰ ਲੈਂਦਾ। ਹੁਣ ਐਕਸਲ ਨੇ ਇੱਥੇ ਰੈਕੋਗਨਾਈਜ਼ ਕਰ ਲਿਆ ਕਿ ਇਹ ਟੈਕਸਟ ਵੈਲਿਊ ਹੈ। ਜੇ ਆਪਾਂ ਇੱਥੇ ਇਸਦੀ ਏਜ ਐਂਟਰ ਕਰਾਂਗੇ 25, 29, 31, 19। ਐਕਸਲ ਨੇ ਇੱਥੇ ਰੈਕੋਗਨਾਈਜ਼ ਕਰ ਲਿਆ ਕਿ ਇਹ ਵੈਲਿਊ ਜਿਹੜੀ ਹੈ ਨੰਬਰਸ ਨੇ। ਇੱਥੇ ਵੈਸੇ ਡੇਟ ਆਫ ਬਰਥ ਐਂਟਰ ਕਰਾਂਗੇ, ਐਕਸਲ ਨੇ ਆਟੋਮੈਟਿਕਲੀ ਇੱਥੇ ਰੈਕੋਗਨਾਈਜ਼ ਕਰ ਲਿਆ ਕਿ ਇਹ ਡੇਟ ਹੈ। ਐਕਸਲ 3 ਹੀ ਚੀਜ਼ਾਂ ਰੈਕੋਗਨਾਈਜ਼ ਕਰਦੀ ਹੈ, ਟੈਕਸਟ, ਨੰਬਰਸ ਅਤੇ ਡੇਟਸ। ਇਹ ਹੋ ਗਈ ਦੋਸਤੋ ਆਪਣੀ ਵੈਲਿਊਜ਼ ਐਂਟਰ ਕਰਨ ਲਈ। ਅੱਗੇ ਆਪਣਾ ਜੇ ਕੋਈ ਆਪਾਂ ਸੈੱਲ ਸਿਲੈਕਟ ਕਰਨੇ ਨੇ, ਸੈੱਲ ਸਿਲੈਕਟ ਕਰਨ ਦੇ ਲਈ ਮੰਨ ਲਓ ਤੁਸੀਂ ਇਹ ਡਾਟਾ ਸਿਲੈਕਟ ਕਰਕੇ ਕਿਸੇ ਦੂਸਰੀ ਸ਼ੀਟ 'ਤੇ ਪੇਸਟ ਕਰਨਾ ਜਾਂ ਦੂਸਰੀ ਵਰਕਸ਼ੀਟ 'ਤੇ ਪੇਸਟ ਕਰਨਾ, ਤੁਸੀਂ ਪਹਿਲੇ ਸੈੱਲ 'ਤੇ ਜਾਂ ਆਖਰ ਵਾਲੀ ਸੈੱਲ 'ਤੇ ਤੁਸੀਂ ਇੱਕ ਕਲਿੱਕ ਕਰਨੀ ਹੈ। ਕਲਿੱਕ ਕਰਕੇ ਤੁਸੀਂ ਉਸਨੂੰ ਡਰੈਗ ਕਰ ਲਿਆ, ਡਰੈਗ ਕਰਨ ਦੇ ਹੁਣ ਉਸ ਤੋਂ ਬਾਅਦ ਤੁਸੀਂ ਸੈੱਲ ਨੂੰ ਕਾਪੀ ਕਰਨਾ,
उस डाटा नू कॉपी करना है। तुसीं राइट क्लिक करके भी कॉपी कर सकते हो, देखो इदां तुहाडा शो होण लग पेगा, जां तुसीं इस नू सिलेक्ट करके कंट्रोल सी भी कर सकते हो, ना तुहाडा डाटा कॉपी हो गया। हुण इह डाटा तुसीं किसी होर शीट ते पेस्ट करना, नैक्सट शीट ते जांदा हुण शीट तो ते तुसीं जाके किते भी क्लिक कर सकते हो जिथे तुसीं पेस्ट करना है। क्लिक करके तुसीं राइट क्लिक करके पेस्ट भी कर सकते हो, अगे पेस्ट स्पैशल आ जांदा है। सो राइट क्लिक किया, पेस्ट स्पैशल दे विच आ गया कि तुसीं की पेस्ट कर सकते हो, वैल्यूज़ जां वैल्यूज़ एंड नंबर्स फॉरमेटिंग जां वैल्यू एंड सोर्स फॉरमेटिंग, इमेज दे लई इमेज लई तुसीं पेस्ट कर सकते हो। चलो तो सिर्फ फॉर्मूलाज अपने एडवांस लैसन कवर करांगे कि फॉर्मूलाज किवें पेस्ट करने, जां तुसीं दूसरा नंबर तुसीं सैल ते क्लिक करके तुसीं इत्थों भी यूज़ कर सकते हो, जां सिंपली तुसीं कंट्रोल वी दब सकते हो, डाटा तुहाडा पेस्ट हो जाएगा। सेम तुसीं इहनूं सिलेक्ट करके जे तुसीं इहनूं कट करना ते पेस्ट करना, तुसीं राइट क्लिक करके कट कर सकते हो, जां तुसीं इहनूं सिलेक्ट करके कंट्रोल एक्स दब सकते हो, इस नाल तुहाडा डाटा कट हो जाएगा। तो कंट्रोल जदों वी करोगे तुसीं तो डाटा उत्थों रिमूव हो जाएगा, नवी जगह पर पेस्ट हो गया। अगे इसी तुसीं तुहाडे कोल डाटा थोड़ा सी सिलेक्ट करना, ताले ड्रैग करके सिलेक्ट कर सकते हो, सैल पर क्लिक करके तुसी ड्रैग करके सिलेक्ट कर सकते हो। पर फॉर एग्जाम्पल ताडा जो डाटा बहुत ज़्यादा है, 1000 दे विच डाटा है, तुसी करना चाहते हो सारी रो नू सिलेक्ट करना चाहते हो, सिंपली तुसी रो दे उपर लैके जाओ, इत्थे देखो एरो चेंज हो गया, तुसी क्लिक करोगे ताडी सारी रो सिलेक्ट हो जाएगी, एरो दब के तुसी सारा दबोगे उस सारियां रोज ते कॉलम्स ताडे सिलेक्ट हो जाएंगे। सो थले तक जिन्ना भी डाटा होएगा वो ताडा तुसी कॉपी कर सकते हो, तुहाडा डाटा जिन्ना भी है सारा कॉपी हो गया। इसी तरह तुसी कॉलम भी सिलेक्ट कर सकते हो। अगे दोस्तों आपां इह डिलीट करना है तां आपां नूं बैकस्पेस दबण दी लोड़ नहीं, सिंपली जो जो तुसी डिलीट करना उहनूं सिलेक्ट करो ਅਤੇ ਡਿਲੀਟ ਦਾ ਤੁਸੀਂ ਡਿਲੀਟ ਕਰਨਾ, ਡਿਲੀਟ ਦਾ ਜੇ ਸਾਰਾ ਕੁਛ ਡਿਲੀਟ ਕਰਨਾ ਤਾਂ ਸਾਰਾ ਕੁਛ ਡਿਲੀਟ ਦਾ ਤੋਂ, ਅਤੇ ਜੇ ਤੁਸੀਂ ਅਨਡੂ ਕਰਨਾ ਸਿੰਪਲੀ ਕਿਉਂਕਿ ਐਕਸੈਸ ਟੂਲ ਬਾਰ 'ਤੇ ਜਾ ਕੇ ਤੁਸੀਂ ਅਨਡੂ ਕਰ ਸਕਦੇ ਹੋ। ਇਸੇ ਤਰ੍ਹਾਂ ਜੇ ਤੁਸੀਂ ਸਾਰੀ ਰੋ ਡਿਲੀਟ ਕਰਨੀ ਹੈ, ਸਿੰਪਲੀ ਸਾਰੀ ਰੋ ਡਿਲੀਟ ਕਰਨੀ ਹੈ, ਕਲਿੱਕ ਕਰੋ ਰਾਈਟ ਕਲਿੱਕ ਡਿਲੀਟ, ਜੇ ਤੁਸੀਂ ਰਾਈਟ ਕਲਿੱਕ ਕਰਕੇ ਡਿਲੀਟ ਕਰਦੇ ਹੋ ਉਹ ਤੁਹਾਡੀ ਸਾਰੀ ਰੋ ਡਿਲੀਟ ਹੋ ਜਾਂਦੀ ਹੈ, ਉਹ ਰੋ ਹੀ ਚੱਕ ਦਿੰਦਾ ਡਿਲੀਟ ਕਰ ਦਿੰਦਾ। ਜੇ ਤੁਸੀਂ ਸਿੰਪਲੀ ਸੈੱਲ ਸਿਲੈਕਟ ਕਰਕੇ ਸਿਰਫ ਡਿਲੀਟ ਦੱਬਦੇ ਹੋ, ਦੇਖੋ ਰੋ ਉਸੇ ਤਰ੍ਹਾਂ ਡਿਲੀਟ ਨਹੀਂ ਕਰਦਾ, ਸਿਰਫ ਉਹਦੇ 'ਚੋਂ ਡਾਟਾ ਡਿਲੀਟ ਕਰਦਾ। ਸੋ ਦੋ ਡਿਫਰੈਂਟ ਚੀਜ਼ਾਂ ਨੇ, ਰਾਈਟ ਕਲਿੱਕ ਕਰਕੇ ਡਿਲੀਟ ਉਸ ਸਾਰਾ ਕੁਛ ਹੀ ਡਿਲੀਟ ਕਰ ਦੇਗਾ ਵਿੱਚੋਂ ਇੰਟਾਇਰ ਰੋ, ਸ਼ਿਫਟ ਜਿਹੜੀ ਥੱਲੜੀ ਰੋ ਉੱਪਰ ਸ਼ਿਫਟ ਹੋ ਜਾਏਗੀ। ਪਰ ਜੇ ਸਿੰਪਲੀ ਤੁਸੀਂ ਸਿਲੈਕਟ ਕਰਕੇ ਸਿੰਪਲੀ ਡਿਲੀਟ ਦੱਬਦੇ ਹੋ ਆਪਣੀ ਕੀਪੈਡ ਤੋਂ, ਸਿਰਫ ਉਹ ਡਾਟਾ ਵਿੱਚੋਂ ਰਿਮੂਵ ਕਰ ਦੇਗਾ, ਰੋ ਅਤੇ ਕੋਲਮਸ ਉਸੇ ਤਰ੍ਹਾਂ ਰਹਿਣਗੀਆਂ। ਸੋ ਦੋਸਤੋ ਇਹ ਸੀ ਆਪਣਾ ਬੇਸਿਕਸ ਲੈਸਨ ਨੰਬਰ 2, ਅੱਗੇ ਆਪਾਂ ਥੋੜ੍ਹਾ ਡਿਟੇਲ 'ਚ ਗੱਲ ਕਰਦੇ ਹਾਂ। ਜੇ ਕੋਈ ਵੀ ਕਿਸੇ ਪ੍ਰਕਾਰ ਦਾ ਕੁਐਸਚਨ ਹੋਏ ਪਲੀਜ਼ ਕਮੈਂਟਸ ਕਰਕੇ ਜ਼ਰੂਰ ਪੁੱਛਿਓ, ਜਾਂ ਕੋਈ ਚੀਜ਼ ਸਮਝ ਨਾ ਲੱਗੀ ਹੋਏ, ਕੋਈ ਚੀਜ਼ ਕਨਫਿਊਜ਼ ਹੋਏ ਤਾਂ ਕਮੈਂਟਸ ਕਰਿਓ, ਆਪਾਂ ਉਸ ਦੇ ਬਾਰੇ ਇੱਕ ਵੀਡੀਓ ਬਣਾ ਦਾਂਗੇ, ਜਾਂ ਤੁਹਾਡਾ ਕੁਐਸਚਨ ਜਿਸ ਤਰੀਕੇ ਨਾਲ ਵੀ ਤੁਹਾਡੀ ਜਿਹੜੀ ਕੁਐਸਚਨ ਦਾ ਆਨਸਰ ਮਿਲੇਗਾ ਉਸ ਆਪਾਂ ਕੋਸ਼ਿਸ਼ ਕਰਾਂਗੇ। ਥੈਂਕ ਯੂ ਦੋਸਤੋ।